ਬਾਹਰ ਜਾਣ ਦੇ ਚੱਕਰਾਂ ਕਰਕੇ ਬਿਲਕੁਲ ਨਵੇਂ ਵਰਗਾ ਫੋਰਡ ਵਿਕਾਊ ਆ। ਤੁਸੀਂ ਪਹਿਲਾਂ ਟਾਇਰਾਂ ਦੀ ਕੰਡੀਸ਼ਨ ਦੇਖੋ ਟਰੈਕਟਰ ਦੀ, ਜਮਾ ਨਵੇਂ ਟਾਇਰ ਪਏ ਨੇ। ਅਪੋਲੋ ਕੰਪਨੀ ਦੇ ਹਲੇ ਹੁਣੀ ਚੜਾਈ ਤੀ। 1988 ਮਾਡਲ ਹੈ, ਬਿਲਕੁਲ ਸੁੱਕਾ ਬੰਗ ਵਰਗਾ ਪਿਆ ਟਰੈਕਟਰ, ਕਿਤੋਂ ਲੀਕ ਫੀਕ ਨਹੀਂ ਹੋਇਆ। ਕੰਡੀਸ਼ਨ ਦੇਖ ਲਓ, ਵਪਾਰੀਆਂ ਵਾਲਾ ਕੰਮ ਨਹੀਂ, ਘਰੇਲੂ ਟਰੈਕਟਰ ਹੈ, ਰੇਤਾ ਵਗੈਰਾ ਉੱਪਰ ਆਈ ਖੜਾ। ਇਹ 1988 ਮਾਡਲ ਹੈ। ਜੇ ਤੁਹਾਨੂੰ ਰੇਟ ਦੱਸਤਾ ਤਾਂ ਤੁਸੀਂ ਕਹੋਗੇ ਹੈਰਾਨ ਹੋ ਜਾਓਗੇ, ਕਿਉਂਕਿ ਬਾਹਰ ਜਾਣਾ ਵੀਰਾਂ ਨੇ ਸਿਰਫ ਤੇ ਸਿਰਫ 1,30,000 ਰੁਪਇਆ। ਜੇ ਆਪਣੇ ਪੇਜ ਨੂੰ ਫੋਲੋ ਕਰਕੇ ਸਕਰੀਨਸ਼ਾਟ ਭੇਜ ਦੋਗੇ ਤਾਂ ਹੋਰ ਵੀ ਰੇਟ ਚੰਗਾ ਮਾਨਤਾਨ ਹੋ ਜਾਊਗਾ ਤੁਹਾਡਾ। ਬਿਲਕੁਲ ਜਾਇਜ਼ ਰੇਟ ਤੇ ਟਰੈਕਟਰ ਵਿਕਾਊਗਾ, ਘਰੇਲੂ ਟਰੈਕਟਰ ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਨਵੇਂ ਟਾਇਰ ਨੇ, ਚੌਕੜਾ ਕੰਡੀਸ਼ਨ ਦੇਖ ਲਓ, ਕੰਪਨੀ ਦੇ ਟਾਇਰ ਨੇ, A to Z ਓਰੀਜਨਲ ਪਿਆ ਟਰੈਕਟਰ।